डे 3 तीजा दिन आज ना भाई जी साडा मेन पहुंचण दा हजूर साहब है। असी इत्थों तो लेके पहुंचे इत्थे तक, उस तो बाद इस जगह तो लेके पहुंचे इत्थे तक। पहले दिन असी चले पंजाब तो असी पहुंचे ते किशनगढ़, उस बाद किशनगढ़ तो जैसे हुण अज खड़े असी बरवारा इत्थे पहुंचे। बरवारा तो अज असी जाना हजूर साहब। देख लिया हूँ जो असं कि हजूर साहब पहुंचते, वह भी तुम नाल देखते रहो। चलो हूँ लेके रब का नाम तो गड्डी तोरी जो भले ही सो निहाल श्री अकाल। वैसे आ जो होटल इस होटल च रहे थे उपर 500 रुपया किराया होटल का, तो बहुत सोहनी बर खाने पीने नहीं है कुछ भी अंदर, सिर्फ चाह होती है सरदार बंदा तो 120 रुपए 2 बंदे ने रोटी। वैसे एक बंदे नहीं खा, एक बंदे मंगा लिया, एक बंदे छड़ गए असीं, एक बंदे ने खाई 6 रोटियां, जिसमें 3-3 रोटियां असीं खाधी पूरा भर के ऐ रज पेट भर के 120 रुपए दे विच। मैं 60 रुपए विच ला लवे, 60 रुपए च 2 बंदे ने पूरी रज के रोटी खाधी। तोर ले भी गड्डी, सोहना शहर है। ते आ शहर है बरवाहा। असी रोटी इतों लती, सामने लिखा हुआ आहा पिछे होटल से, सिर्फ 2 मिनट का रास्ता से इतों रात रोटी लेके गए असी ऐ बंदे को 120 रुपए की 2 बंदे पेट भर के रोटी। अलग इधर हम हाल मैप लाया नहीं, इतों तो सू दे कि टाइम लगता, वो थोड़ा दस दें कि टाइम लगेगा इतों तो सू बुरहान नहीं हजूर साहब पहुँचने। मैं लोकेशन मारी है नंदेड़ साहब की, तो हजूर साहब भी भर ले भावें, तो यह सू दस रहे जी इतों 473 किलोमीटर 12 घंटे इतों पे। तो हम तुम आप ही ला लो भी जोड़ा आह सा सफर है, चार तकरीबन 450 किलोमीटर कह लो जो आप कह सकते हैं, तो इनू पहुँचने 12 घंटे लग रहे हैं। कि सिंगल रास्ता थोड़ा दिखाऊंगा अगर जाके क्या क्या चक्कर भी इन्ना टाइम कहते लग रहा है रोड न, तो इन हम मैप इतने ला देव। वैसे असं फिर भी मैप लाया होया भी है, तो फिर भी असी ना रास्ते जिदा हूँ असं बुरहान पहुँचना, उत्थे जाकर बुरहान जाके असं लोगों को पूछ रहे भी कि रास्ता वधिया रहूगा, तो फिर लोग दस दें भी आ रास्ता खराब है, तुम ए थोड़े घूम के चली जाओ, तुम भी जो इधरों आते ना थोड़ा लोकेशन तो मार ही लेनी, कोई जो मेन शहर है उत्थे जाके किसी ना किसी बंदे को पूछ लो भी असं हजूर साहब जाना है, तो थानू कोई रास्ता वधिया दस दौ भी ए रास्ते चलिए, थोड़ा जो 10 या 15 किलोमीटर वादा भी पैदा उधरों चली जाओ। नदी लगती है मत भाई गंगा नहीं है, हाँ नर्मदा नर्मदा होनी है नर्मदा नदी। सो आह ना असं पहली बार देख रहे हैं, तो आह जरा नज़ारा क्यों असं ना इतने रात को लंघते होंगे हैं कि जरा अगर गुरुद्वारा बरवाहा बुरहान जाना जिते असी, तो उत्थे असी उल्टा होया साडा सिस्टम, जिते असी दिन च लंघते होंगे हैं उत्थे रात को लंघे हैं, तो जिते असी रात को लंघते होंगे उत्थे हुण असी दिन च लंघे हैं। इस बार सारा शड्यूल असी चेंज किया, तो बहुत वधिया दृश्य है, बहुत वधिया जानी कि चारे पासे आ दरिया कह सकते हैं, पर नदी भी खानू जिदा अपने पंजाब दरिया कह देंगे। कहने का भाव असी जो घर तो चले तो तुम देख ले होने पिछले मेरे 3 वीडियो 1700-1800 किलोमीटर पै जाता, कई बार आप गुरुद्वारे इधर खड़ते हैं इधर तो कोई रास्ता पड़ जाता 1900 किलोमीटर मान के चलो, तो असी इनू 600-600 किलोमीटर च वंड लिया था, तो आज जो हम मैं थोड़ा दस भी जो पिछले आह 400 या 500 किलोमीटर रह जाता इनू टाइम सब तो वध लगता, क्यों ये सिंगल रोड है वन वे रोड नहीं है, इस करके टाइम ज़्यादा लगता कि ट्रैफिक है रोड पर बहुत होंगी है, जे जदन ये भी वन वे रेड बन गया तो गड्डिया टपो टप जाएगी। देखो इतने हम सू देखो कि ट्रैफिक है सिंगल रोड पर, कदे खड़ना कदे हम गड्डी फिर खड़ेगी हम पता नहीं कब चलूगी, उपरली पास फिर ट्रक बहुत आ रहे हैं, ये चक्कर भी इन्हू रोड ना टाइम लगता। असी ना रास्ते जो किसी खड़े हैं मेरा सिर दुखन लग गया, परना थोड़ा जि टाइट बनने हुआ था, तो थोड़ा दिखाता क्या आइटम है, मैंने पूछ दे तो क्या चीज़ है आए क्या बंदा भैया क्या चीज़ है वे? ये केले चिप्स है। केला चिप्स हाँ। एक पैकेट ले आओ तो फिर एक बना बाहर आता हूँ मैं। हाँ भैया केला चिप्स है भाई है, बनाते कैसे इसको? इसके फिर उसको तेल में तलते थे। हो लो टेस्टी कितने का ये 50 के 250
ਕੀ ਹੈ ਗੱਲਬਾਤ ਸੁਣ ਨਮਕ ਡਾਲ ਦੇਣਾ ਨਮਕ ਘੱਟ ਹੈ ਜ਼ਰੂਰ ਕਿਸੇ ਤੋਂ ਮਸਾਲਾ ਲੈ ਜਾਤਾ ਉਹ ਮਜ਼ਾ ਤਾਂ ਮੈਂ ਮਸਾਲਾ ਲਾ ਹਾਂ ਮਸਾਲਾ ਲਾ ਮੈਂ ਤੁਹਾਨੂੰ ਦਿਖਾ ਵੀ ਦਿਆਂ ਕਿੱਦਾਂ ਉਹਨਾਂ ਦੇ ਕੱਚੇ ਕੱਚੇ ਕੇਲੇ ਕਰੇੜੀ ਛੱਲੀ ਭਾਈ ਆਪ ਤੋਂ ਬਣਾਤੇ बहुत ज्यादा शांति क्वाइट साइलेंट सिर्फ गड्डी की आवाज आ रही है कोई रौला बौला नहीं है मैं मिट्टी देख रहे थे ਜਿਹੜੇ ਜਾ ਕੇ ਦੇਖਦੇ ਆਪਾਂ ਕਿੱਦਾਂ ਆਹ ਲਾਲ ਲਾਲ ਜੀ ਆਹ ਪੱਥਰ ਜਿਹੇ ਟਾਈਪ ਹੈ ਤੇ ਸ਼ਾਂਤ ਚਾਰੇ ਪਾਸੇ ਜਦੋਂ ਇੱਥੇ ਗੱਡੀਆਂ ਆਉਣੀਆਂ ਬੰਦ ਹੋ ਜਾਣ ਗੱਡੀਆਂ ਬੰਦ ਹੋ ਗਈਆਂ ਬਿਲਕੁਲ ਸ਼ਾਂਤ ਇਹਨਾਂ ਗਰੰਟੀ ਨਾਲ ਕਹਿ ਸਕਦਾ ਬੰਤ ਬਾਈ ਹੈਨਾ ਮੈਂ ਜੇ ਆਪਾਂ ਇੱਥੇ ਹੁੰਦੇ ਆਪਾਂ ਇਹ ਜਗ੍ਹਾ ਨੂੰ ਉਪਜਾਊ ਬਣਾ ਦੇਣਾ ਤਾਂ ਹਾਂ ਇਹ ਤਾਂ ਮਹਾਰਾਜ ਨੇ ਦਿੱਤੀ ਹੈ ਜ਼ਿਮੀਦਾਰਾਂ ਨੂੰ ਜੱਟਾਂ ਨੂੰ ਹਾਂ ਇਹਨੂੰ ਵੀ ਅਸੀਂ ਉਪਜਾਊ ਬਣਾ ਦੇਣਾ ਵੀ ਇੰਨਾ ਪੰਜਾਬੀ ਮਿਹਨਤੀ ਹੈ ਮਿਹਨਤੀ ਹੈ ਬਾਈ ਮਿਹਨਤੀ ਹੈ एक आइटम है भाई छोले हां जी छोले देसी देसी छोले पा दो थोड़ा जे फिर खा के देखिए मैं कहा जे इधर आए हैं तो चीजें चेक की जान खादी जान ये अपने जो छोले नहीं होते वो है देखे ले उनको इन्हें जा खोलो ਤੇ ਵਿੱਚ ਦੇ ਮਾਲ ਖਾ ਲੋ ਅੱਗੇ ਨਾ ਆਪਣੇ ਬੁੱਢੇ ਪੋਰੇ ਜਿਹੜਾ ਆਪਣਾ ਇੰਦਰ ਢੋਲੇ ਵਾਲੇ ਖੇਤਾਂ ਤੇ ਬਹੁਤ ਹੁੰਦੇ ਸੀ ਹਾਂ ਆਪਾਂ ਪਰ ਸਿਆਲ ਚ ਨਾ ਅੱਗ ਤੇ ਧੂਣੀ ਪਰ ਪਰਾਲੀ ਪਰ ਉਹ ਹੀ ਪਰਾਲੀ ਪਰ ਆਪਣਾ ਸੇਕ ਹਾਂ ਸੇਕ ਸੇਕ ਕੇ ਖਾਈ ਜਾਣੇ ਛੋਲੀਆ ਕਹਿੰਦੇ ਨੂੰ ਛੋਲੀਆ ਕੱਚੇ ਛੋਲੇ ਭੁੰਨ ਕੇ ਭੁੰਨੇ ਨੇ ਮੂੰਗਫਲੀ ਨਾਲ ਤਾਂ 100 ਗੁਣ ਚੰਗੇ ਨੇ ਨਾਲੇ ਤਾਕਤਵਰ ਨਾਲੇ ਤਾਕਤਵਰ ਨਾਲੇ ਤਾਜੇ ਤੁਹਾਰੇ ਗੱਡੀ ਮੋੜੀ ਆ ਅਸੀਂ ਕੁਝ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਅਸੀਂ ਕਿਉਂ ਗੱਡੀ ਮੋੜੀ ਆ ਤੇ ਮਿਲਦੇ ਜਾ ਕੇ ਪਾ ਵੀ ਗੇਰ ਅਗਲਾ ਮੈਂ ਪਤਾ ਗੇਰ ਪਾਉਣ ਵਾਲਾ ਰੱਖਿਆ ਆ ਇਹ ਪਾ ਦੇ ਅਗਲਾ ਗੇਰ ਆ ਚੌਥਾ ਪੈ ਗਿਆ ਚੱਲ ਹੁਣ ਠੀਕ ਹੈ ਚੜਾਈ ਹੈ ਪਹਾੜੀ ਇਲਾਕਾ ਤੇ ਹੁਣ ਤੁਹਾਨੂੰ ਕੋਈ ਬੰਦਾ ਜੋਧਾ ਦਿਖਾਉਣਾ ਚਾਹੁੰਦੇ ਅਸੀਂ ਜੋਧਾ ਮਿਲ ਗਿਆ ਓਰੀਜਨਲ ਜੋਧਾ ਓਰੀਜਨਲ ਜੋਧਾ ਰੀਅਲ ਰੀਅਲ ਇਹਦੇ ਗਿੱਦੜ ਆ ਨਾ ਗੱਡੀਆਂ 'ਚ ਬੈਠੇ ਗੱਡੀਆਂ 'ਚ ਬੈਠੇ ਥੱਕ ਗਏ ਗੱਡੀਆਂ 'ਚ ਬੈਠੇ ਥੱਕ ਲਾ ਕੇ ਥੱਕ ਗਏ ਜੀ ਐ ਹੋ ਗਿਆ ਜੀ ਉਹ ਹੋ ਗਿਆ ਜੀ ਹਾਂ ਹਾਂ ਵੀ ਬੰਦਾ ਤੁਹਾਨੂੰ ਦਿਖਾਉਣਾ ਤੁਸੀਂ ਦੱਸਿਓ ਵੀ ਕਿੱਧਰ ਰੰਗਿਆ ਜੋਧਾ ਇੱਥੇ ਹੀ ਆਉਣਾ ਤੇ ਉੱਤਰਦਾ ਆਉਣਾ ਥੱਲੇ ਉਤਰਾਂ ਹੁਣ ਚੜਾਈ ਪਰ ਆਉਣਾ ਉਹ ਜਾਂਦਾ ਉਹ ਜਾਂਦਾ ਉਹ ਜਾਂਦਾ ਜੋਧਾ ਇਹ ਕੱਲਾ ਹੀ ਝੋਟ ਸਾਈਕਲ ਪਰ ਚੱਲਿਆ ਹੋਇਆ ਜੀ ਇਹ ਕਿੱਦੇ ਜੋਧਾ ਯਾਰ ਇਹ ਬੰਦੇ ਇੱਥੇ ਗੱਡੀ ਖੜਾ ਕੇ ਇੱਥੇ ਗੱਡੀ ਮੋੜ ਲਾਂਗੇ ਫਿਰ ਵਾਪਸ ਨਾ ਤੈਨੂੰ ਮਿਲਦੇ ਬਾਬੇ ਨੂੰ ਯਾਰ ਇੱਥੇ ਗੱਡੀ ਖੜਾਉਂਦੇ ਆਪਾਂ ਲੈ ਵੇ ਖਿੱਚ ਦੇ ਪਾਵਰ ਬ੍ਰੇਕ ਚਾ ਉਹ ਆ ਗਿਆ ਪਿੱਛੇ ਉਤਰਦੇ ਆ ਗੱਡੀ ਦਾ ਸਟਾਰਟ ਰਹਿਣ ਦਿੰਦੇ ਆ ਉਹ ਬੱਲੇ ਬਾਪੂ ਜੀ ਅਸੀਂ ਦੁਆਰੇ ਮੁੜ ਕੇ ਆਏ ਆ ਅਸੀਂ ਦੁਆਰੇ ਮੁੜ ਕੇ ਆਏ ਆ ਥੋੜੇ ਚਰਨ ਕਿੱਧਰ ਆ ਉਹ ਮਾਰਾ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਹੋਰ ਆਪ ਜੀ ਕਿੱਧਰੋਂ ਕਿੱਥੋਂ ਆਏ ਕਿੱਥੇ ਚੱਲੇ ਸਾਡੇ ਪੰਜਾਬ ਤੇ ਇੱਧਰ ਦਾ ਫਰਕ ਹੈ ਬਾਹਰ ਗਰਮੀ ਹੈ ਫਿਰ ਵੀ ਲੰਘ ਗਿਆ ਵਾਹ ਵੀ ਤਨ ਤਨ ਹੋ ਗਈ ਤਨ ਤਨ ਮੈਂ ਦੀ ਕਿਹਾ ਬਾਬਾ ਜੀ ਨਾਲ ਪੂਰਾ ਇੱਕ ਛੋਟੇ ਦੋ ਤਿੰਨ ਮਿੰਟ ਦੀ ਵੀਡੀਓ ਬਣਾਈ ਮਾਹਲ ਬਲੌਗ ਹੋਰ ਪਾਉਂਗਾ ਮੈਂ ਤੇ ਇੱਕ ਛੋਟਾ ਜਿਹਾ ਬਲੌਗ ਬਣਾ ਲੈਣਾ ਪਰ ਉਹ ਜ਼ਰੂਰ ਦੇਖੋ ਬੁਰਹਾਨ ਆ ਗਏ ਬੁਰਹਾਨ ਵੀ ਇੱਕ ਗੁਰਦੁਆਰਾ ਸਾਹਿਬ ਹੈਗਾ ਤੁਸੀਂ ਮੇਰੀ ਪਿਛਲੀ ਵੀਡੀਓ 'ਚ ਦੇਖ ਲਿਓ ਨਾ ਆਉਂਦੇ ਹੋਏ ਦਿਖਾ ਦਾਂਗੇ ਜੀ ਫਿਰ ਆਉਂਦੇ ਹੋਏ ਵਾਪਸੀ ਦੇਣਾ ਹੁਣ ਸਾਡਾ ਜਿਹੜਾ ਮੇਨ ਟੀਚਾ ਵੀ ਅਸੀਂ ਹਜੂਰ ਸਾਹਿਬ ਪਹੁੰਚੇ ਆ ਇੱਥੇ ਸੋਨੇ ਦੀ ਵੀਡੀਓ ਲਿਖਾਈ ਹੈ ਮਾਰੇ ਨੇ ਹਾਂ ਹਾਂ ਤੇ ਫੋਨ ਵੱਜ ਰਿਹਾ ਫਿਰ ਦੇਖਦੇ ਆ ਬੁਰਹਾਨ ਸ਼ਹਿਰ ਹੈ ਜੀ ਇਹ ਸ਼ਹਿਰ ਦੇ ਵਿੱਚ ਨਾ ਦਰਬਾਰ ਕਰੀਏ ਇਹਦੇ ਅੰਦਰ ਸ਼ਹਿਰ ਵਸਿਆ ਹੋਇਆ ਅੰਦਰ ਇਹਦੇ
ਜਿਹੜੀ ਦਰਬਾਰ ਕਾਫੀ ਵੱਡੀ ਆ ਉਹ ਅੰਦਰ ਨੂੰ ਐਂਟਰੀ ਹੋਵੇ ਜਿੱਦਾਂ ਪੁਰਾਣੀ ਫਿਲਮਾਂ 'ਚ ਦਿਖਾਉਂਦੇ ਹੁੰਦੇ ਇੱਕ ਬੜਾ ਸਾਰਾ ਗੇਟ ਹੁੰਦਾ ਵੀ ਅੰਦਰ ਨੂੰ ਬਾਜ਼ਾਰ ਹੈ ਉੱਦਾਂ ਹੈ ਸਾਰੀ ਹੁੰਦੀ ਆ ਇੱਧਰ ਨੂੰ ਥੋੜ੍ਹਾ ਇਹਨੇ ਰੰਗ ਵੀ ਕਰਤਾ ਇਹਨੂੰ ਦੀਵਾਰ ਨੂੰ ਆ ਇਹਦੇ ਅੰਦਰਲੇ ਪਾਸੇ ਸ਼ਹਿਰ ਹੈ ਇਹ ਵੈਸੇ ਹੁਣ ਬਾਹਰ ਵੀ ਵੱਸ ਗਿਆ ਅੰਦਰ ਕਾਫੀ ਵੱਡਾ ਆਪਾਂ ਜ਼ਿਆਦਾ ਨਹੀਂ ਆਏ ਅਸੀਂ ਜ਼ਿਆਦਾ ਅੱਗੇ ਲੰਘੇ ਹੋਰ ਰਸਤਾ ਭੁੜਕ ਗਏ ਤੇ ਭੁੜਕ ਗਏ ਤੇ ਰਸਤਾ ਭੁੱਲ ਗਏ ਤੇ ਕਹਿ ਹੁਣ ਤਿੰਨ ਕਿਲੋਮੀਟਰ ਅੱਗੇ ਆ ਗਏ ਤੇ ਮੈਂ ਬੰਤਬਾਈ ਨੂੰ ਕਿਹਾ ਮੈਂ ਕਿਹਾ ਮੈਨੂੰ ਇਹ ਰਸਤਾ ਲੱਗ ਨਹੀਂ ਰਿਹਾ ਪਿਆ ਕਦੇ ਇਹ ਰੋਡ ਨੂੰ ਆਏ ਆ ਬੰਤਬਾਈ ਕੇ ਖਿੱਚੀ ਚੱਲ ਮੈਂ ਕਿਹਾ ਨਾ ਉਹ ਮੈਂ ਜੀਤੋ ਪਰ ਯਕੀਨ ਕਰ ਗਿਆ ਹਾਂ ਇਹ ਬੋਲਦੀ ਸੀ ਬਿੰਗਾ ਟੇਡਾ ਜਾਂ ਬਿੰਗਾ ਟੇਡਾ ਕਰਕੇ ਇੱਧਰ ਨੂੰ ਕਰਕੇ ਆਇਆ ਮੋੜ ਉੱਧਰ ਨੂੰ ਕਰਕੇ ਆਇਆ ਮੋੜੋ ਬਾਲਾ ਜੀਤੋ ਪਰ ਵੀ ਗੱਲ ਮੰਨਣੀ ਨਹੀਂ ਚਾਹੀਦੀ ਜੀਤੋ ਪਤਾ ਕੌਣ ਜਿਹੜੀ ਗੂਗਲ ਵਾਲੀ ਜਨਾਨੀ ਬੋਲਦੀ ਸੀ ਉਹਦਾ ਨਾਮ ਜੀਤੋ ਰੱਖਦਾ ਆਪ ਕਿਰਪਾ ਇਧਰ ਸੇ ਰਾਈਟ ਆ ਬੋਲਦੀ ਤਾਂ ਬਹੁਤ ਪਿਆਰ ਨਾਲ ਕਈ ਵਾਰ ਪੰਗਾ ਖੜਾ ਕਰ ਦਿੰਦੀ ਹੈ ਖੜਾ ਕਰ ਦਿੰਦੀ ਹੈ ਲੈ ਜਾਂਦੀ ਹੈ ਹਾਂ ਪੁੱਠੇ ਪਾਸੋਂ ਲੈ ਜਾਂਦੀ ਹੈ ਤਾਂ ਹੀ ਕਹਿੰਦਾ ਵੀ ਤੁਸੀਂ ਜੇ ਇਧਰ ਨੂੰ ਆਏ ਤਾਂ ਜ਼ਰੂਰ ਲੋਕਾਂ ਨੂੰ ਪੁੱਛੋ ਇਹ ਵੀ ਆਪਣਾ ਜਲੰਧਰ ਦਿਖਾ ਦਿੰਦੀ ਹਾਂ ਗਏ ਇੱਕ ਜਗ੍ਹਾ ਤੇ ਉਹ ਕੇਲੇ ਕੇਲੇ ਹਲੇ ਬੁੱਚੇ ਆ ਬੜੇ ਬੜੇ ਹੋਣਗੇ ਇਹ ਦੇ ਵਿੱਚ ਛੱਡੀ ਖਾਲੀ ਕਰਨ ਲੱਗੇ ਆਪਣੇ ਆਪਣੇ ਪਿੰਡ ਤੋਂ ਆ ਰਹੇ ਕੋ ਟਰਾਲੀ ਟਰੱਕ ਲੈ ਕੇ ਆਏ ਹੋਏ ਬਾਈ ਜੀ ਬਾਬੇ ਉਹ ਬਾਜ਼ਾਰ ਹੈ ਬਹੁਤ ਵਧੀਆ ਵਰਾਇਟੀਆਂ ਮਸਾਲੇ ਦੀ ਇੰਨੀ ਵਧੀਆ ਖੁਸ਼ਬੂ ਆ ਰਹੀ ਹੈ ਨਾ ਮਸਾਲੇ ਪਏ ਇੱਥੇ ਆ ਬਹੁਤ ਖੁਸ਼ਬੂ ਅੰਦਰ ਤੱਕ ਆ ਰਹੀ ਗੱਡੀ ਦੇ ਇਹ ਪਿਓਰ ਹੈ ਆਪਣੇ ਵਾਲਾ ਕੰਮ ਨਹੀਂ ਹੈਗਾ ਵੀ ਜੀਰੇ ਚ ਜਲੇਬੀਆਂ ਖਾਣੀਆਂ ਤੇ ਬਾਹਰ ਆ ਗਏ ਅਸੀਂ ਜਲੇਬੀਆਂ ਕਾਲੀਆਂ ਦੋਨੇ ਪਵਾਈਆਂ ਕਾਹ ਪਈਆਂ ਜਲੇਬੀਆਂ ਉਹ ਪਈਆਂ ਕਾਲੀਆਂ ਕਾਲੀਆਂ ਜੀ ਮਹਾਂ ਕਿਆ ਚੀਜ਼ਾਂ ਇੱਕ ਨਾ ਬਸ ਮਿਕਸ ਬੋਲ ਆ ਸਾਰਾ ਕੁਝ ਵਿੱਚ ਯਾਰ ਆ ਪਕੌੜੇ ਪਕੌੜੇ ਸਾਰੇ ਇੱਕ ਮਿਕਸ ਬੋਲ ਆ 1579 80 ਕਹਿੰਦੇ ਸਾਦਾ ਨਾ 79 ਇੰਨੀ ਗੱਡੀ ਚਲਾ ਦਿੱਤੀ ਤੇ ਹੁਣ ਥੋੜ੍ਹੀ ਜਿਹੀ ਰੋਟੀ ਪਾਣੀ ਖਾ ਲਈਏ ਤੇ ਫਿਰ ਬੰਤਵਾਈ ਗੱਡੀ ਚਲਾਊਗਾ ਤੇ ਢਾਬੇ ਪਰ ਖਾਣੇ ਰੋਟੀ ਲੱਗੀ ਖਾਣ ਇੱਥੇ ਇੱਕ ਇੱਥੇ ਜਦੋਂ ਤੁਸੀਂ ਇੱਧਰ ਐਂਟਰ ਕਰ ਜਾਂਦੇ ਨੇ ਵੀ ਹੁਣ ਆਪਾਂ ਮਹਾਰਾਸ਼ਟਰ ਵਿੱਚ ਬੰਦ ਰਹੇ ਨਾ ਹੁਣ MP ਹਾਂ MP ਤੇ ਇੱਥੇ ਆ ਕੇ ਤੁਸੀਂ ਦਾਲ ਮੱਖਣੀ ਦਾਲ ਫਰਾਈ ਇਹੀ ਲੈ ਆਓ ਜੇ ਤੁਸੀਂ ਕਹੋਗੇ ਵੀ ਹੋਰ ਕੁਝ ਬਣਾ ਦੇ ਸ਼ਾਹੀ ਪਨੀਰ ਕੁਝ ਹੋਰ ਕੁਝ ਬਣਾ ਦਿੰਦੇ ਦਾਲ ਫਰਾਈ ਖਾਇਓ ਬਹੁਤ ਟੇਸਟੀ ਬਣਾਉਂਦੇ ਬਹੁਤ ਟੇਸਟੀ ਬਣਾਉਂਦੇ ਹਰੇਕ ਢਾਬੇ ਤੇ ਵਧੀਆ ਮਿਲ ਜੂਗੀ ਰਾਜਸਥਾਨ ਵਿੱਚ ਚੱਲ ਜੀ ਦੂਜੀ ਸੇਵ ਭਾਜੀ ਸੇਵ ਭਾਜੀ ਉੱਧਰ ਆਪਣੇ ਪੰਜਾਬੀ ਢਾਬੇ ਆ ਜਾਂਦੇ ਪਰ ਇੱਧਰ ਜਿਹੜੇ ਜਿਹੇ ਹੋਰ ਆਪਣੇ ਪੰਜਾਬੀ ਢਾਬੇ ਹੈ ਨਹੀਂ ਤੇ ਦਾਲ ਮੱਖਣੀ ਬਹੁਤ ਟੇਸਟੀ ਬਣਾਉਂਦੇ ਨੇ ਢਾਬੇ ਹੁਣ ਦਾਲ ਮੱਖਣੀ ਖਾਧੀ ਬਸ ਮਜ਼ਾ ਆ ਗਿਆ ਮੈਂ ਹੁਣ ਥੋੜ੍ਹਾ ਜਿਹਾ ਪੈ ਲਵਾਂ ਸਣੇ ਲਾ ਲਏ ਰੈਸਟ ਕਰ ਲਵਾਂ ਥੋੜ੍ਹੀ ਜਿਹੀ ਅਤੇ ਫਿਰ ਦੁਬਾਰਾ ਗੱਡੀ ਫੜੂੰਗਾ ਵੈਸੇ ਹੁਣ ਬੰਤ ਪਾਈ ਨੇ ਚਲਾ ਲੈਣੀ ਆਪਣੇ ਕਿੰਨੇ ਕਿਲੋਮੀਟਰ ਹੈਗੇ ਇੱਥੋਂ ਹੈ ਬਾਈ ਅੱਛਾ ਤਾਂ ਬਾਸੇ ਭਰਿਆ ਮੈਂ ਹੁਣ ਇੱਥੋਂ ਇਸ ਤੋਂ ਬਾਅਦ ਜਾਣਾ ਸੀ ਬਾਲੀ ਬਾਲੀ ਤੋਂ ਬਾਅਦ ਜਾਣਾ ਬਾਲਾਪੁਰ ਬਾਲਾਪੁਰ ਇਸ ਤੋਂ ਬਾਅਦ ਜਾਣਾ ਸੀ ਬਾਲਾਪੁਰ ਬਾਲਾਪੁਰ ਤੋਂ ਬਾਅਦ ਜਾਣਾ ਸੀ ਅਸੀਂ ਬਾਸਿਮ ਬਾਸਿਮ ਤੋਂ ਫਿਰ ਅੱਗੇ ਬਾਈ ਅੰਗੋਲੀ ਅੰਗੋਲੀ ਫਿਰ ਹਜ਼ੂਰ ਸਾਹਿਬ ਪਹੁੰਚ ਜਾਣਾ ਇਹ ਹੈਗਾ ਵੀ 250 ਕਿਲੋਮੀਟਰ ਹੈਗਾ ਇੱਥੋਂ ਅਤੇ 250 ਕਿਲੋਮੀਟਰ ਪਹੁੰਚਣ ਸਾਨੂੰ 4 ਕੁ ਘੰਟੇ ਲੱਗੇ ਜਾਣੇ ਆ ਪੰਜ ਮੰਨ ਕੇ ਚੱਲੋ ਵੀ ਜੀ ਗੱਡੀ ਭਜਾਉਂਦੇ ਨੇ ਆਰਾਮ ਨਾਲ ਜਾ ਰਹੇ ਹਾਂ 3:15 ਵਾਲੀ ਚਾਹ ਪੀਤੀ ਨਹੀਂ ਅੱਜ ਤੀਏ ਪੈਰ ਵਾਲੀ ਜਿਹੜੀ ਤੀਏ ਪੈਰ ਵਾਲੀ ਹੁੰਦੀ ਅਤੇ ਹੁਣ ਪੀਣ ਲੱਗੇ ਹਾਂ ਇੱਧਰ ਗਰਮੀ ਹੈ ਪੱਖੇ ਚੱਲਦੇ ਆ ਦੇਖੋ ਉੱਪਰ ਹੇਮੰਤ ਅਸੀਂ ਵੀ ਉਹਦੇ ਵਿੱਚ ਵੈਸੇ ਇਸ ਟਾਈਮ ਥੋੜ੍ਹਾ ਦਰਮਿਆਨਾ ਜਿਹਾ ਮੌਸਮ ਹੈਗਾ ਥੋੜ੍ਹੀ ਠੰਡ ਹੈ ਪਰ ਫਿਰ ਵੀ ਪੱਖੇ ਚੱਲਦੇ ਆ ਦੇਖੋ ਉੱਪਰ ਬੰਤ ਬਾਈ ਕਹਿੰਦਾ ਚਾਹ 1 ਨੰਬਰ ਬਣਾਈ ਹੈ ਹੁਣ ਚਾਹ ਵੀ ਵਧੀਆ ਬਣਾਈ ਇਹਨਾਂ ਨੇ ਅਸੀਂ ਬੈਠੇ ਨਹੀਂ ਹੈਗੇ ਵੀ ਗੱਡੀ 'ਚ ਬੈਠ ਕੇ ਥੱਕ ਗਏ ਤਾਂ ਹੀ ਅਸੀਂ ਖੜ੍ਹੇ ਹਾਂ ਖੜ੍ਹ ਕੇ ਥੋੜ੍ਹੀ ਦੇਰ ਖਾਂ ਘੁੰਮਿਆ ਬੰਤਾ ਕਹਿੰਦਾ ਬੈਠਣਾ ਨਹੀਂ ਹੈਗਾ ਬੈਠੇ ਤਾਂ ਗੱਡੀ 'ਚ ਕਦੋਂ ਹੀ ਹੈ ਪੂਰੇ 11 ਵੱਜ ਗਏ ਅਤੇ ਅਸੀਂ ਨੰਦੇੜ ਸਾਹਿਬ 'ਚ ਐਂਟਰ ਹੋ ਚੁੱਕੇ ਹਾਂ ਅਤੇ ਗੱਡੀ ਸਾਡੀ 1858 ਬਈ ਗੁਰਦੁਆਰੇ ਪਹੁੰਚਣ ਤੱਕ ਅਤੇ ਬਾਕੀ ਗੁਰੂ ਘਰ 'ਚ ਗੱਲਾਂ ਕਰਦੇ ਹਾਂ ਅਸੀਂ ਪੂਰੇ 11 ਵਜੇ ਨੰਦੇੜ ਸਾਹਿਬ ਪਹੁੰਚ ਗਏ ਹਾਂ ਕੁਛ ਸੜਕ ਵੀ ਟੁੱਟੀ ਸੀ ਕੁਛ ਆਏ ਵੀ ਹੌਲੀ ਅਸੀਂ ਆਏ ਵੀ ਹੌਲੇ ਹਾਂ ਜੇ ਅਸੀਂ ਇੱਕ ਜਗ੍ਹਾ ਅਸੀਂ ਰਾਤੇ ਹੀ ਭੜਕੇ ਹਾਂ
ਸਾਡਾ ਜਿਹੜਾ ਮੇਨ ਟੀਚਾ ਤੇ ਵੀ ਅਸੀਂ 8:30 ਜਾਂ 9 ਵਜੇ ਪਹੁੰਚ ਜੂਗੇ 10 ਵਜੇ ਪਹੁੰਚਣਾ ਦੱਸ 10 ਕੁ ਵਜੇ ਹਾਂ 10 ਕੁ ਵਜੇ 9:30 ਵਜੇ ਸਾਡੀ ਗੱਡੀ ਸਹੀ ਚੱਲਦੀ ਇੱਕ ਦੋ ਜਗ੍ਹਾ ਅਸੀਂ ਰਸਤਾ ਵੀ ਇੱਧਰ ਉੱਧਰ ਹੋਏ ਆ ਤੇ ਬਾਕੀ ਮਾਰ ਦੀ ਕਿਰਪਾ ਨਾਲ ਐਨ ਸੁੱਖੀ ਸਾਂਦੀ ਬਹੁਤ ਸੋਹਣਾ ਸਫ਼ਰ ਰਿਹਾ ਸਾਡਾ ਪਹੁੰਚ ਗਏ ਜੀ ਉਹ ਸਾਹਮਣੇ ਗੁਰਦੁਆਰਾ ਅਤੇ ਆਹ ਜਿਹੜੀ ਮਾਰਕੀਟ ਆ ਜੀ ਆਹ ਅਤੇ ਚੱਲ ਫਿਰ ਹੁਣ ਲੰਗਰ ਸਾਹਿਬ ਚੱਲਦੇ ਹਾਂ 4 ਨੰਬਰ ਗੇਟ ਪਰ ਅਤੇ ਸਿੰਘ ਸਾਹਿਬ ਸਾਡੀ ਵੇਟ ਕਰ ਰਹੇ ਨੇ ਆਪਣੇ ਜਾਣਨੇ ਵਾਲੇ ਆ ਆਪਣੇ ਵੀਡੀਓ ਦੇਖਦੇ ਬਾਬਾ ਜੀ ਅਤੇ ਲਓ ਜੀ ਅੰਦਰ ਐਂਟਰੀ ਹੋਣ ਲੱਗੀ 4 ਨੰਬਰ ਗੇਟ 'ਚ ਪੁੱਛ ਲਿਆ ਤਾਂ ਬਾਈ ਨੂੰ ਮਾੜਾ ਜਿਹਾ ਕਿਉਂ ਪੁੱਛਣਾ ਕਿਉਂ ਫੋਨ ਕਰਾਂ ਮੈਂ ਬਾਈ ਸੰਗਤਾਂ ਬਹੁਤ ਘੱਟ ਆ ਨਹੀਂ ਤਾਂ ਇਸ ਟਾਈਮ ਤਾਂ ਪੂਰੀ ਟਹਿਲ ਪਹਿਲ ਹੁੰਦੀ ਹੈ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਜੀ ਫਤਿਹ ਫਤਿਹ ਆਹ ਸਿੰਘ ਸਾਹਿਬ ਸਾਡੇ ਇੱਥੇ ਵੇਟ ਕਰ ਰਹੇ ਸੀ ਕਹਿੰਦੇ ਰੂਮ ਵਗੈਰਾ ਅਤੇ ਪ੍ਰਸ਼ਾਦਾ ਅਤੇ ਚਲੋ ਬਾਕੀ ਨੂੰ ਰੂਮ ਚੱਲੇ ਕਿੱਧਰ ਆਪਣਾ ਰੂਮ ਜੀ ਰੂਮ ਇੱਕ ਮਿੰਟ ਤੁਸੀਂ ਪ੍ਰਸ਼ਾਦ ਦੇ ਛਕੋ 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 ਫਿਰ ਕੋਈ ਗੱਲ ਨਹੀਂ ਨਹੀਂ ਕੋਈ ਨਹੀਂ ਤੁਸੀਂ ਛਕੋ ਸਾਡੇ ਵਾਸਤੇ ਲਿਆਂਦਾ ਜੀ ਬਾਬਾ ਜੀ ਨੇ ਗੁੜ ਵੀ ਦਿੱਤਾ ਹਾਂ ਤਾਂ ਲੰਗਰਾਂ ਤੋਂ ਬਾਅਦ ਛਕ ਲਿਓ ਇਹ ਲੈ ਜਸਵੰਤ ਬਾਈ ਅਸੀਂ ਪਿੱਛੇ ਹੋਟਲਾਂ 'ਚ ਘੱਟੋ ਘੱਟ ਵੀ 5-6 ਵਾਰੀ ਲੰਗਰ ਛਕੇ ਹੋਣਾ ਬੰਤ ਬਾਈ ਹੈ ਨਾ 2 ਰੋਟੀ ਤੋਂ ਵੱਧ ਨਹੀਂ ਤਾਂ ਖਾਂਦੇ ਹੈਗੇ ਸਿਰਫ 2 ਰੋਟੀਆਂ ਖਾਣੇ ਅਤੇ ਨਾਲ ਸਬਜ਼ੀ ਇੱਥੇ ਆ ਕੇ ਅਸੀਂ ਇੱਥੇ ਆ ਕੇ ਅਸੀਂ 4 ਪ੍ਰਸ਼ਾਦੇ ਛਕੇ ਹਰਮ ਜੀ ਕਰਦੇ ਹੋਰ ਛਕੀਏ ਅਤੇ ਇੰਨੀ ਰੂਹਾਨਤਾ ਹੈ ਬੰਤ ਬਾਈ ਬਿਲਕੁਲ ਦੰਦ ਆ ਗਿਆ ਪ੍ਰਸ਼ਾਦਾ ਛਕ ਕੇ ਹੁਣ ਸਿੰਘ ਸਾਹਿਬ ਕਹਿੰਦੇ ਦੁੱਧ ਗਰਮ ਕਰਕੇ ਲਿਆਉਂਦਾ ਕਿਉਂ ਸਾਨੂੰ ਉਹਨੇ ਪਾਪਿਆਂ ਦੇ ਭਾਗੀ ਬਣਾਈ ਜਾਂਦਾ ਬਾਈ ਹੈ ਤਾਂ ਹੀ ਮਤਲਬ ਕਹਿੰਦਾ ਪਿੱਛੇ ਰੁਕ ਜਾਣੇ ਵੀ ਜਿਹੜਾ ਚਲੋ ਕੋਈ ਨਹੀਂ ਅਸੀਂ ਵੀ ਕਹਿੰਦੇ ਚਲੋ ਇੰਨਾ ਹੁਣ ਜਦੋਂ ਅਸੀਂ ਪਿੱਛੇ ਰੰਗੋਲੀ ਹੈ ਨਾ ਬਾਸ਼ ਮੰਗੋਲੀ ਕੋਲ ਉੱਥੋਂ ਤੋਂ ਟੈਲੀਫੋਨ ਆਉਣੇ ਸ਼ੁਰੂ ਹੋ ਗਏ ਅਸੀਂ ਪਹਿਲਾਂ ਸੋਚ ਰਹੇ ਸੀ ਅਸੀਂ ਪਿੱਛੇ ਹੋਟਲ 'ਚ ਰੁਕ ਜੂੰਗੇ ਵੀ ਉੱਥੇ ਹੀ ਨਹਾ ਧੋ ਕੇ ਸਵੇਰੇ ਸਾਜਰੇ ਸਿੱਧਾ ਸੱਚਖੰਡ ਆ ਕੇ ਦਰਸ਼ਨ ਕਰਾਂਗੇ ਵੀ ਚਲੋ ਆ ਕੇ ਪੈਣੇ ਪਰ ਨਹੀਂ ਸਿੰਘ ਸਾਹਿਬ ਕਹਿੰਦੇ ਇਹ ਇੱਥੇ ਨਹੀਂ ਰਹਿਣਾ ਹੈਗਾ ਤੁਸੀਂ ਇੱਥੇ ਆਓ ਇੱਥੇ ਆ ਕੇ ਥੋੜ੍ਹੀ ਥਕਾਵਟ ਸਾਰੀ ਉਤਰ ਜਾਣੀ ਸਹੀ ਗੱਲ ਹੋਈ ਆ ਆ ਲੰਗਰ ਛਕ ਕੇ ਆਨੰਦ ਬੰਨਿਆ ਗਿਆ ਨਹੀਂ ਜੀ ਨਹੀਂ ਨਹੀਂ ਜੀ ਬਾਜੀ ਤੁਹਾਡਾ ਇੰਨੀ ਧੰਨਵਾਦ ਉਹ ਨਹੀਂ ਜੀ ਨਹੀਂ ਨਹੀਂ ਜੀ ਉਹ ਨਹੀਂ ਜੀ ਨਹੀਂ ਜੀ ਬਸ ਨਹੀਂ ਬਸ ਉਹ ਨਹੀਂ ਨਹੀਂ ਨਾ ਨਹੀਂ ਕੋਈ ਗੱਲ ਨਹੀਂ ਬਸ ਉਹ ਨਹੀਂ ਨਹੀਂ ਮੰਨੀ ਬਸ ਉਹ ਹੋ ਫਤਿਹ ਜੀ ਫਤਿਹ ਨਾ ਨਹੀਂ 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 ਤੁਸੀਂ ਆਪੇ ਤੁਸੀਂ ਇੰਨਾ ਕਰਤਾ ਨਹੀਂ ਕੋਈ ਗੱਲ ਬਸ ਤੁਸੀਂ ਬਹਿ ਜਾਓ ਕੋਈ ਚੱਕਰ ਨਾ ਬੈਠੋ ਤੁਸੀਂ ਗੱਲਬਾਤ ਕਰ ਲਓ ਅੱਜ ਬਹਿ ਜਾਓ ਬਾਬਾ ਜੀ ਸੁੱਖਾ ਸਿੰਘ ਜੀ ਇਹਨਾਂ ਦੀ ਡਿਊਟੀ ਇੱਥੇ ਆਪਣੇ ਜਰਨੇਟਰਾਂ ਕੋਲ ਹੈ ਕਿਆ ਬਾਤ ਆ ਜੀ ਬਹੁਤ ਸੋਹਣਾ ਰੂਮ ਮਿਲਿਆ ਇਹ 4 ਬੰਦਿਆਂ ਵਾਸਤੇ ਬਸ 6 ਬੰਦੇ ਹੀ ਪੈ ਸਕਦੇ ਕਿੱਧਰ ਹੀ ਪੈ ਸਕਦੇ ਆ ਬਹੁਤ ਵੱਡਾ ਰੂਮ ਦਿੱਤਾ ਸਾਨੂੰ ਅਤੇ ਹੁਣ ਆਪਾਂ ਵੀਡੀਓ ਕਰਦੇ ਹਾਂ ਬੰਦ ਬਾਕੀ ਹੁਣ ਤੁਹਾਡੇ ਮਨਾਂ 'ਚ ਕੁਆਚਰ ਆਉਂਦਾ ਵੀ ਕਿੰਨਾ ਖਰਚਾ ਹੋ ਗਿਆ ਇੱਥੇ ਤੱਕ ਸਾਡਾ ਖਰਚਾ ਹੋ ਚੁੱਕਿਆ ਜੀ 10,000 ਅਤੇ ਤੁਸੀਂ ਲਾ ਲਓ 2 ਟੈਂਕੀਆਂ ਗੱਡੀ 'ਤੇ ਲੱਗਣੀਆਂ 3200 ਰੁਪਏ ਦੀਆਂ 3200 ਦੀ 3400 ਦੀ ਅਤੇ ਹਾਲੇ ਵੀ ਥੋੜ੍ਹਾ ਜਿਹਾ ਤੇਲ ਹੈਗਾ ਸੀ ਵਿੱਚ ਅਤੇ 2 ਟੈਂਕੀਆਂ ਅਤੇ ਹੋਰ 2 ਵਾਰ ਅਸੀਂ ਹੋਟਲ ਕੀਤਾ ਉਹ ਤੁਸੀਂ ਗੁਰੂ ਘਰ 'ਚ ਵੀ ਰਹਿ ਸਕਦੇ ਆ ਮੇਰੀ ਪੁਰਾਣੀ ਵੀਡੀਓ ਕੱਢ ਕੇ ਦੇਖ ਲਓ ਮੈਂ ਗੁਰੂ ਘਰ 'ਚ ਸਟੇਅ ਕੀਤੀ ਹੋਈ ਹੈ ਵੀ ਓਵਰਆਲ ਸਾਡਾ 10-11,000 ਰੁਪਏ ਇੱਕ ਸਾਈਡ ਦਾ ਖਰਚਾ ਹੋ ਚੁੱਕਿਆ ਹੋਰ ਤੁਹਾਡੇ ਮਨ 'ਚ ਕੋਈ ਵੀ ਕੁਐਸਚਨ ਹੋਵੇ ਤਾਂ ਅਗਲੀ ਵੀਡੀਓ 'ਚ ਆਪਾਂ ਜ਼ਰੂਰ ਦੱਸਾਂਗੇ ਅਤੇ ਥੱਲੇ ਕਮੈਂਟ ਸੈਕਸ਼ਨ ਜ਼ਰੂਰ ਦੱਸਿਆ ਕਰੋ ਵੀ ਅੱਜ ਹੈ ਅਤੇ ਵੀਡੀਓ ਜ਼ਰੂਰ ਸ਼ੇਅਰ ਕਰਦੇ ਕਰੋ ਤੁਸੀਂ ਤੁਹਾਡੇ ਸ਼ੇਅਰ ਨਾਲ ਹੋਰ ਸੰਗਤ ਇੱਥੇ ਆਉਣ ਅਤੇ ਉੱਦਾਂ ਹੀ ਚਲੋ ਹੁਣ ਵੀਡੀਓ ਬੰਦ ਕਰਦੇ ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ ਮਿਲਦੇ ਹਾਂ ਫਿਰ ਕਿਸੇ